ਇਸ ਪਿੰਡ ਨੂੰ ਕਹਿੰਦੇ ਨੇ ਲੈਂਦੇ ਪੰਜਾਬ ਦਾ 72 ਰੇ ਬੇ ਬਾਮਨੀ ਵਾਲਾ। ਇਸ ਪਿੰਡ ਦਾ ਵੀ ਇਤਿਹਾਸ ਮਿਲਦਾ ਹੈ ਚੜ੍ਹਦੇ ਪੰਜਾਬ ਦੇ ਸਿੱਖਾਂ ਦੇ ਨਾਲ। ਇਹ ਪਿੰਡ ਕਿਉਂ ਹੈ ਸਿੱਖਾਂ ਦੇ ਦਿਲ ਦੇ ਨਾਲ? ਇਸ ਪਿੰਡ ਦਾ ਇਹ ਇਤਿਹਾਸ ਬੜਾ ਹੀ ਸ਼ਾਨਦਾਰ। ਇਸ ਪਿੰਡ ਦੇ ਵਿੱਚ 116 ਸਾਲ ਦਾ ਪੁਰਾਣਾ ਸਕੂਲ ਤੁਹਾਨੂੰ ਵਿਖਾਵਾਂਗੇ। ਇਸ ਪਿੰਡ ਦੇ ਨੇ ਬਹੁਤ ਜ਼ਿਆਦਾ ਗੱਭਰੂ ਜਵਾਨ, ਉਹਨਾਂ ਦਾ ਖੇਡ ਹੈ ਹਾਕੀ ਤੇ ਫੁੱਟਬਾਲ। ਇਸ ਪਿੰਡ 'ਚ ਨੇ ਐਸੇ ਐਸੇ ਸ਼ਾਨਦਾਰ ਘਰ ਕਿ ਤੁਸੀਂ ਵੇਖ ਕੇ ਹੋ ਜਾਓਗੇ ਇੱਕ ਵਾਰੀ ਹੈਰਾਨ। ਇਸ ਪਿੰਡ ਦਾ ਨਾਮ ਜਿਹੜਾ ਨਾ ਹਿੰਦੁਸਤਾਨ ਤੋਂ ਪਹਿਲੇ ਦਾ, ਮਤਲਬ ਜਦੋਂ ਪਾਰਟੀਸ਼ਨ ਨਹੀਂ ਹੋਏ ਉਸ ਤੋਂ ਪਹਿਲੇ ਦਾ ਪਿੰਡ ਆ ਬਾਮਨੀ ਵਾਲਾ। ਇਹ ਬਾਮਨੀ ਵਾਲਾ ਪਿੰਡ ਇੱਕ ਗੋਜਰੇ ਦੇ ਲਾਗੇ ਵੀ ਆ, ਪਾਕਿਸਤਾਨ ਦੇ ਵਿੱਚ, ਇੰਡੀਆ ਦੇ ਵਿੱਚ ਕਾਫੀ ਜਗ੍ਹਾ 'ਤੇ ਬਾਮਨੀ ਵਾਲੇ ਆ। ਅਤੇ ਜਦੋਂ ਪਾਰਟੀਸ਼ਨ ਹੋਈ ਆ, ਪਾਰਟੀਸ਼ਨ ਤੋਂ ਪਹਿਲੇ ਜਦੋਂ ਸਿੱਖਾਂ ਨੂੰ ਇੱਥੇ ਸਾਂਦਰਬਾਰ ਦੇ ਵਿੱਚ ਜ਼ਮੀਨਾਂ ਅਲਾਟ ਕੀਤੀਆਂ ਗਈਆਂ, ਅਤੇ ਉਹਨਾਂ ਸਿੱਖਾਂ ਨੇ ਆਣ ਕੇ ਇੱਥੇ ਪਿੰਡ ਆਬਾਦ ਕੀਤਾ ਬਾਮਨੀ ਵਾਲਾ। ਠੀਕ ਹੈ, ਇਹਦਾ ਇਹ ਹੈਗਾ 72 ਆਰਬੀ ਬਾਮਨੀ ਵਾਲਾ ਤਹਿਸੀਲ, ਜਿਹੜਾ ਜ਼ਿਲ੍ਹਾ ਫੈਸਲਾਬਾਦ ਪੁਰਾਣੇ ਦੌਰ 'ਚ ਇਹਨੂੰ ਲੈਲਪੁਰ ਕਹਿੰਦੇ ਸੀ। ਠੀਕ ਆ, ਇਹ ਫੈਸਲਾਬਾਦ ਤੋਂ ਅਗਰ ਅਸੀਂ ਆਉਂਦੇ ਹਾਂ ਤਾਂ ਤਕਰੀਬਨ ਕਹਿ ਲਓ 30 ਕਿਲੋਮੀਟਰ 'ਤੇ ਆ ਕੇ ਇੱਕ ਇਲਾਕਾ ਆਉਂਦਾ ਖੁੜਿਆਂਵਾਲਾ। ਖੁੜਿਆਂਵਾਲੇ ਤੋਂ ਅੰਦਰਲੀ ਸਾਈਡ 'ਤੇ ਆਵਾਂਗੇ ਤਾਂ 6 ਕਿਲੋਮੀਟਰ 'ਤੇ ਬਾਮਨੀ ਵਾਲਾ ਪਿੰਡ ਆ, ਕਾਰਪੇਟ ਰੋਡ ਆ, ਸਾਫ਼ ਸੁਥਰਾ। ਇਹ ਉਸ ਤੋਂ ਬਾਅਦ ਅਗਰ ਅਸੀਂ ਲਾਹੌਰ ਵਾਲੀ ਸਾਈਡ ਤੋਂ ਆਉਂਦੇ ਹਾਂ ਅਤੇ ਤਕਰੀਬਨ 117 ਕਿਲੋਮੀਟਰ ਤੋਂ ਬਾਅਦ ਕੁੜਿਆਂਵਾਲਾ ਆਉਂਦਾ ਵਾ। ਉਸ ਤੋਂ ਪਹਿਲੇ ਸ਼ਾਹਕੋਟ ਆਉਂਦਾ, ਸ਼ਾਹਕੋਟ ਤੋਂ ਝੂਮਰੇ ਵਾਲੀ ਸਾਈਡ 'ਤੇ ਇੱਕ ਸੜਕ ਨਿਕਲਦੀ ਆ, ਉਸ ਸੜਕ ਤੋਂ ਵੀ ਤੁਸੀਂ ਬਾਮਨੀ ਵਾਲੇ ਆ ਸਕਦੇ ਹੋ। ਝੂਮਰਿਓਂ ਵੀ ਆ ਸਕਦੇ ਆ ਬਾਮਨੀ ਵਾਲੇ, ਅਤੇ ਲਾਗਲੇ ਲਾਗਲੇ ਪਿੰਡਾਂ ਥਾਣੀ ਵੀ ਤੁਸੀਂ ਬਾਮਨੀ ਵਾਲੇ ਆ ਸਕਦੇ ਹੋ। ਕਾਫੀ ਜਗ੍ਹਾ ਤੋਂ ਕਹਿ ਲਓ ਇਹਨੂੰ ਰਾਸਤੇ ਨਿਕਲਦੇ ਬਾਮਨੀ ਵਾਲੇ ਸਾਰਿਆਂ ਨੂੰ ਪਹਿਲੇ। ਅਤੇ ਅਗਰ ਅਸੀਂ ਕੁੜਿਆਲੀ ਵਾਲੀ ਸਾਈਡ ਤੋਂ ਆਉਂਦੇ ਹਾਂ 73 ਆਰਬੀ ਕਰੀਆਂ ਵਾਲਾ ਔਰ 73 ਆਰਬੀ ਟਿੱਬੀ, ਇਹ ਦੋ ਪਿੰਡ ਸਾਡੀ ਸੜਕ 'ਤੇ ਆਉਂਦੇ ਆ ਨਾ ਬਾਮਨੀ ਵਾਲੇ ਦੀ। ਅਗਰ ਅਸੀਂ ਬੈਕ ਸਾਈਡ 'ਤੇ ਦੇਖਦੇ ਹਾਂ ਮਗਰਬ ਵਾਲੀ ਸਾਈਡ 'ਤੇ, ਇੱਥੇ ਆਉਂਦਾ 74 ਬੰਡਾਲਾ। 74 ਉਹਨੂੰ ਸਾਰੇ ਲੋਕ ਕਹਿੰਦੇ ਆ, ਉਹ ਕਾਫੀ ਰਿਸ਼ਤੇਦਾਰੀ ਬਾਮਨੀ ਵਾਲੇ ਦੇ ਲੋਕਾਂ ਦੀ ਉੱਥੇ 74 'ਚ ਆ। ਉਹਦੇ ਲਾਗੇ 68 ਕੱਲਾ, ਬਾਲੂ ਵਾਲਾ, ਇਹ ਸਾਰੇ ਪਿੰਡ ਜਿਹੜੇ ਇਹਦੇ ਨਜ਼ਦੀਕ ਨਜ਼ਦੀਕ ਆ। 74 75 ਲੋਕੇ ਜੇ ਉਹ ਇਹ ਤਕਰੀਬਨ 5-5-6-6 ਕਿਲੋਮੀਟਰ 'ਤੇ ਸਾਰੇ ਪਿੰਡ ਆ। ਔਰ ਅਗਰ ਸ਼ਿਮਾਲ ਵਾਲੀ ਸਾਈਡ 'ਤੇ ਜਾਂਦੇ ਹਾਂ ਫਿਰ ਸਾਡੇ ਵਾਲੀ ਸਾਈਡ 'ਤੇ ਆ ਜਾਂਦਾ ਜੀ ਵਿਜਮਾ, 151 ਆਰਬੀ ਵਿਜਮਾ, ਮੇਸਾਂ, ਦੇੜਾਂ, ਬਲੱਗਾਂ, ਇਹ ਸਾਰੇ ਪਿੰਡ ਆ। ਇੱਕ ਸਾਈਡ ਤੋਂ ਜੰਡਾਲੀ ਵੀ ਲੱਗਦਾ ਵਾ। ਫਿਰ ਬਿਲਕੁਲ ਨਜ਼ਦੀਕ ਜਿਹੜਾ ਪਿੰਡ ਸਾਡੇ ਲਾਗੇ ਉਹ 150 ਰੇਬੇ ਮੰਦਵਾਲਾ ਵਾ। ਯੂਨੀਅਨ ਕੌਂਸਲ ਸਾਡੀ ਜਿਹੜੀ ਆ ਉਹ 16 ਵਾ, ਅਤੇ ਉਹਦੇ ਵਿੱਚ ਹੀ ਨਾਲ ਹੀ ਉਹਦੇ ਪਿੰਡ ਹੋਰ ਇਹ ਮੁਕਾਮੀ ਪਿੰਡ ਹੈ ਕਹਿ ਲਓ, ਉਹਦੇ ਵਿੱਚ ਭੜੋਲਿਆਂ ਵਾਲਾ ਵਾ, ਡੰਗਰ ਡੰਗਰ ਆ, ਜਿੱਥੇ ਲੋਕ ਜਿਹੜੇ ਆ ਪਹਿਲੇ ਦੇ ਰਹਿੰਦੇ ਰਹੇ ਨਾ।
ਮਾਈਗ੍ਰੇਟ ਹੋ ਕੇ ਨਹੀਂ ਆਏ ਇੱਥੇ। ਜਿਸ ਤਰ੍ਹਾਂ ਤੁਹਾਨੂੰ ਉਸਤਾਦਾਂ ਨੇ ਦੱਸਿਆ ਸੀ ਕਿ ਕਾਫੀ ਸਾਰੀਆਂ ਬਰਾਦਰੀਆਂ ਰਹਿੰਦੀਆਂ ਜਿੱਦਾਂ ਰਾਜਪੂਤ, ਜੱਟ ਜਿਹੜੇ ਅਤੇ ਰਾਜਪੂਤ ਆ ਉਹ ਤਕਰੀਬਨ ਜ਼ਿਆਦਾ ਜਿਹੜੇ ਲੋਕ ਆ ਉਹ ਬਾਹਰ ਦੀਆਂ ਕੰਟਰੀਆਂ 'ਚ ਕਹਿ ਲਓ ਰਿਹਾਇਸ਼ ਪਜ਼ੀਰ, ਅਤੇ ਰਾਜ ਰਾਹੀਂ ਹੋਰ ਜਿਹੜੇ ਜੱਟ ਆ ਉਹ ਪਾਕਿਸਤਾਨ ਦੇ ਵਿੱਚ ਕੋਈ ਸਰਕਾਰੀ ਮੁਲਾਜ਼ਮ ਆ, ਕੋਈ ਫੈਕਟਰੀ ਲਾਈਨ 'ਚ ਆ। ਤਕਰੀਬਨ ਜ਼ਿਆਦਾ ਲੋਕਾਂ ਦਾ ਜਿਹੜਾ ਜ਼ਰਾਈ ਮਾਸ਼ ਆ ਜ਼ਿਮੀਦਾਰ ਆ ਔਰ ਫੈਕਟਰੀ ਲਾਈਨ ਏਰੀਆ ਜਿਹਦੇ ਵਿੱਚ ਮੁਲਾਜ਼ਮ ਕਰਦੇ। ਇੱਥੇ ਬੈਂਕ ਹੈ, ਨੈਸ਼ਨਲ ਬੈਂਕ ਦੀ ਬ੍ਰਾਂਚ ਹੈ ਬਾਮਨੀ ਵਾਲੇ 'ਚ, ਉਸ ਤੋਂ ਬਾਅਦ ਡਿਸਪੈਂਸਰੀ ਹੈ ਇੱਕ, ਉਸ ਤੋਂ ਬਾਅਦ ਇੱਥੇ ਡਾਕਟਰ ਆ ਮਾਸ਼ਾਅੱਲਾ ਬਾਹਰੋਂ ਪੜ੍ਹ ਕੇ ਆਏ ਆ ਹੁਣ, ਡਾਕਟਰ ਆਕਾਸ਼ ਰਾਣਾ, ਅਜ਼ਲਾਨ ਰਾਣਾ, ਇਸ ਤਰ੍ਹਾਂ ਡਾਕਟਰ ਆਦਮ ਸਾਹਿਬ ਆ, ਡਾਕਟਰ ਅਬਦੁਲ ਸਲਾਮ ਆ, 112 'ਚ ਹੁੰਦੇ ਆ, ਡਾਕਟਰ ਨਈਮ ਸਾਹਿਬ ਆ, ਫਿਰ ਪਿੰਡ ਦੇ ਮੇਨ ਚੌਂਕ ਦੇ ਵਿੱਚ ਡਿਸਪੈਂਸਰੀ ਆ, ਉਹ 24 ਘੰਟੇ ਮਤਲਬ ਤੁਸੀਂ ਉੱਥੇ ਦਵਾਈ ਲੈ ਸਕਦੇ ਹੋ। ਕਾਰਪੇਟ ਰੋਡ ਆ, ਤਕਰੀਬਨ ਕਹਿ ਲਓ ਕਿ ਹਰ ਇੱਕ ਚੀਜ਼ ਦੀ ਫੈਸਿਲਿਟੀ ਆ ਇੱਥੇ, ਫਾਸਟ ਫੂਡ ਦੇ ਰਿਲੇਟਿਡ, ਬਰਗਰ ਸ਼ਵਾਰਮੇ ਜੇ ਵੋ, ਰਾਤ ਜਿਸ ਵੇਲੇ ਵੀ ਤੁਸੀਂ ਮਤਲਬ ਚਾਹੋ ਤੁਹਾਨੂੰ ਮਿਲ ਸਕਦੇ ਆ। ਬੈਕਰੀ ਹੈ ਵਾ, ਸਬਜ਼ੀ ਦੀਆਂ ਦੁਕਾਨਾਂ, ਫਰੂਟ ਦੀਆਂ, ਤਕਰੀਬਨ ਹਰ ਇੱਕ ਚੀਜ਼ ਜਿਹੜੀ ਕਹਿ ਲਓ ਕਿ ਇਸ ਵਕਤ ਹੁਣ ਜ਼ਰੂਰਤ ਹੈ ਇਨਸਾਨ ਨੂੰ ਉਹ ਸਾਰੀਆਂ ਅਵੇਲੇਬਲ ਆ। ਇੰਟਰਨੈੱਟ ਦੀ ਸਰਵਿਸ ਇੱਥੇ ਅਵੇਲੇਬਲ ਆ, PCL ਹੈ, ਦੂਸਰੇ ਇੰਟਰਨੈੱਟ ਹੈ। ਇਸ ਪਿੰਡ ਦਾ ਇਤਿਹਾਸ ਹੈ ਕਿ ਇੱਥੇ ਜਿਹੜੇ ਮਾਝੀ ਦੇ ਵਿੱਚ ਇੱਥੇ ਸਿੱਖਾਂ ਦਾ ਪਿੰਡ ਸੀ ਅਤੇ ਬੜੇ ਹੀ ਕੋਈ ਅਕਲਮੰਦ ਮਾਸ਼ਾਅੱਲਾ ਸਿੱਖ ਸਨ ਉਹ, ਕਿਉਂਕਿ ਤੁਸੀਂ ਪਿੰਡ ਦੀ ਲੋਕੇਸ਼ਨ ਦੇਖੋ, ਪਿੰਡ ਦੀ ਕਟਿੰਗ ਦੇਖੋ, ਬੜਾ ਹੀ ਖੂਬਸੂਰਤ ਪਿੰਡ ਆ, ਖੁੱਲ੍ਹੇ ਖੁੱਲ੍ਹੇ ਬਾਜ਼ਾਰ ਨੇ ਅਤੇ ਕਟਿੰਗ ਬੜੀ ਜ਼ਬਰਦਸਤ ਆ। ਸਾਡੀ ਪਿੰਡ ਦੀ ਕੋ ਆਊਟਸਾਈਡਰ ਆਉਂਦਾ ਨਾ ਜੀ ਬਾਹਰੋਂ, ਅਤੇ ਉਹ ਆ ਕੇ ਬੜੀ ਤਾਰੀਫ ਕਰਦਾ, ਦੇਖੋ ਜੀ ਸਾਰੇ ਬਾਜ਼ਾਰ ਇੱਕ ਸੇਧ ਵਿੱਚ ਨੇ, ਨਜਾਇਜ਼ ਤਜਾਵਜ਼ਾਤ ਬਹੁਤ ਘੱਟ ਨੇ ਅਤੇ ਬੜਾ ਹੀ ਪੁਰਸਕੂਨ ਜਿਹਾ ਪਿੰਡ ਹੈ। ਸਾਡੇ ਪਿੰਡ ਦੇ ਬਾਰੇ ਮਸ਼ਹੂਰ ਆ ਜੀ ਕਿ ਜਿਹੜਾ ਬਾਹਮਣੀ ਵਾਲੇ ਆਉਂਦਾ ਵਾ ਉਸ ਪਿੰਡ ਦਾ ਹੀ ਹੋ ਕੇ ਰਹਿ ਜਾਂਦਾ, ਆਊਟਸਾਈਡਰ ਇੱਥੇ ਕਿਰਾਏ 'ਤੇ ਆਉਂਦੇ ਨੇ, ਮੁੜ ਕੇ ਸਾਰੀ ਉਮਰ ਇੱਥੋਂ ਜਾਂਦੇ ਹੀ ਨਹੀਂ। ਅਤੇ ਬੜੇ ਖੂਬਸੂਰਤ ਲੋਕ ਨੇ, ਸੁਲਾ ਪਸੰਦ, ਬੜੇ ਅਮਨ ਪਸੰਦ ਲੋਕ ਨੇ ਅਤੇ ਸਾਡੇ ਪਿੰਡ ਵਿੱਚ ਵੀ ਰਾਤ ਦਿਨ ਦਾ ਤਸਵਰ ਸਰ ਜੀ ਕੋਈ ਨਹੀਂ। ਰਾਤ 12-1 ਵਜੇ ਤੱਕ ਲੋਕ ਬੜੀ ਫਰੀਲੀ ਆ ਜਾ ਰਹੇ ਹੁੰਦੇ ਨੇ, ਜਾਗ ਰਹੇ ਨੇ ਲੋਕ, ਕੋਈ ਕਿਸਮ ਦਾ ਡਰ ਨਹੀਂ, ਕੋਈ ਖੌਫ ਨਹੀਂ ਅਤੇ ਬੜਾ ਮਿਲ ਜੁਲ ਕੇ ਰਹਿਣ ਵਾਲੇ, ਪਿਆਰ ਮੁਹੱਬਤ ਵਾਲੇ ਲੋਕ ਨੇ। ਅਤੇ ਇਸ ਪਿੰਡ ਦੇ ਵਿੱਚ ਸਾਰੀਆਂ ਬਰਾਦਰੀਆਂ ਮਾਸ਼ਾਅੱਲਾ ਬੜੀ ਕਸੀਰ ਤਾਦਾਦ ਵਿੱਚ ਆਬਾਦ ਨੇ, ਤਕਰੀਬਨ ਦੀ 10,000 ਦੀ ਆਬਾਦੀ ਹੈ, ਜਿਹਦੇ ਵਿੱਚ ਵੱਡੀਆਂ ਬਰਾਦਰੀਆਂ ਆਰਾਈ, ਰਾਜਪੂਤ, ਜੱਟ, ਮਲਕ, ਰਹਿਮਾਨੀ, ਅਤੇ ਬਰਾਦਰੀਜ਼ਮ ਦਾ ਤਸਵਰ ਸਰ ਜੀ ਹੈ ਨਹੀਂ ਇੱਥੇ, ਕਿਉਂਕਿ ਸਾਰੇ ਲੋਕ ਬਿਲਾ ਜਵਾਬ ਕਿਸੇ ਬਰਾਦਰੀ ਦੇ ਬੜੇ ਪਿਆਰ ਨਾਲ ਮਿਲ ਜੁਲ ਕੇ ਲਹਿ ਰਹੇ। ਅਤੇ ਇਸ ਪਿੰਡ ਦੀ ਵੈਲਫੇਅਰ ਵਾਸਤੇ ਤੁਹਾਨੂੰ ਮੈਂ ਮਾਝੀ ਤੋਂ ਸ਼ੁਰੂ ਕਰਾਂਗਾ। ਮਾਸ਼ਾਅੱਲਾ ਗੁਲਜ਼ਾਰ ਅਹਿਮਦ ਬੁੱਟਰ ਸਾਹਿਬ 1961 ਦੇ ਵਿੱਚ, ਜਦੋਂ ਸ਼ਹਿਰਾਂ ਦੇ ਵਿੱਚ ਵੀ ਬਿਜਲੀ ਦਾ ਤਸਵਰ ਨਹੀਂ ਸੀ ਹੈ, ਬਹੁਤ ਘੱਟ ਸੀ ਬਿਜਲੀ, ਇਹ 1961 ਦੇ ਵਿੱਚ ਇਹ ਆਪਣੀ ਜ਼ਾਤੀ ਕੋਸ਼ਿਸ਼ਾਂ ਦੇ ਨਾਲ, ਅੱਲਾਹ ਤਾਲਾ ਉਹਨਾਂ ਨੂੰ ਜੰਨਤ ਅਲਫਰਦੌਸ ਵਾਲਾ ਮਕਾਮ ਅਤਾ ਫਰਮਾਵੇ, ਆਪਣੀ ਜ਼ਾਤੀ ਕੋਸ਼ਿਸ਼ਾਂ ਵਿੱਚ ਇਸ ਪਿੰਡ ਦੇ ਵਿੱਚੋਂ ਬਿਜਲੀ 1961 ਦੇ ਵਿੱਚ ਲੈ ਕੇ ਆਏ। ਅਤੇ ਵੈਲਫੇਅਰ ਦੇ ਹਵਾਲੇ ਨਾਲ ਬਹੁਤ ਸਾਰੇ ਮਾਸ਼ਾਅੱਲਾ ਸਾਡੇ ਲੋਕਾਂ ਦੇ ਨਾਮ ਨੇ, ਰਾਣਾ ਅਦਨਾਨ ਸਾਹਿਬ ਇਹਨਾਂ ਦੇ ਚਾਚੂ ਜਾਨ ਨੇ, ਰਾਣਾ ਮਾਰਦ ਅਲੀ ਸਾਹਿਬ ਉਹ ਵੈਲਫੇਅਰ ਦੇ ਕੰਮਾਂ 'ਚ ਪੇਸ਼ ਹੁੰਦੇ ਨੇ, ਰਾਣਾ ਅਦਨਾਨ ਸਾਹਿਬ ਮਾਸ਼ਾਅੱਲਾ ਇਹ ਜਿੰਨੇ ਵੀ ਆਪਣਾ ਫਾਰਨਰ ਨੇ ਨਾ ਸਾਡੇ ਮੁਲਕ 'ਚ ਬਾਹਰ ਗਏ ਨੇ, ਉਹਨਾਂ ਵਿੱਚ ਮਾਸ਼ਾਅੱਲਾ ਬੜੇ ਮਕਬੂਲ ਨੇ, ਕਿਉਂਕਿ ਪਿੰਡ ਦੇ ਹਵਾਲੇ ਨਾਲ ਬੜੀ ਆਪਣੀ ਪੋਜ਼ੀਟਿਵ ਚੀਜ਼ਾਂ ਉਹਨਾਂ ਨੂੰ ਸ਼ੇਅਰ ਕਰਦੇ ਰਹਿੰਦੇ ਆ ਅਤੇ ਬੜਾ ਹੀ ਮਾਸ਼ਾਅੱਲਾ ਅੱਛਾ ਕੰਮ ਕਰ ਰਹੇ। ਅਤੇ ਤਲੀਮ ਦੇ ਹਵਾਲੇ ਨਾਲ ਮੈਂ ਜ਼ਿਕਰ ਅਗਰ ਕਰਾਂ ਤਾਂ ਮੇਰੇ ਦਾਦਾ ਜੀ ਹੁੰਦੇ ਸਨ ਮੇਹਰਦੀਨ ਸਾਹਿਬ,
ਉਹ ਪਾਰਟੀਸ਼ਨ ਤੋਂ ਪਹਿਲੇ ਇੱਥੇ ਆ ਕੇ ਟੀਚਰ ਸਨ ਅਤੇ ਵੈਲਫੇਅਰ ਦੇ ਕੰਮਾਂ ਦੇ ਵਿੱਚ ਬੜਾ ਹੀ ਵੱਧ ਚੜ੍ਹ ਕੇ ਹਿੱਸਾ ਲੈਂਦੇ ਸੀ। ਅਤੇ ਉਸ ਤੋਂ ਇਲਾਵਾ ਮੇਰੇ ਵਾਲਦ ਸਾਹਿਬ ਡਾਕਟਰ ਮੁਹੰਮਦ ਅਕਰਮ ਸਾਹਿਬ, ਮਾਸ਼ਾਅੱਲਾ ਅੱਲਾਹ ਉਹਨਾਂ ਨੂੰ ਜੰਨਤ ਨਸੀਬ ਕਰੇ, ਬੜਾ ਹੀ ਨਾਂ ਸੀ। ਅਤੇ ਮੇਰੇ ਤਾਇਆ ਜੀ ਮੈਡੀਕਲ ਦੇ ਹਵਾਲੇ ਦੇ ਨਾਲ ਉਹਨਾਂ ਨੇ ਬੜੀ ਬੇਲੋਸ ਲੋਕਾਂ ਦੀ ਖਿਦਮਤ ਕੀਤੀ ਆ। ਅਗਰ ਤਾਂ ਇਹਦੀ ਤਾਰੀਖ ਦੀ ਗੱਲ ਕੀਤੀ ਜਾਵੇ ਨਾ, ਇਸ ਸਕੂਲ 'ਚੋਂ ਬਹੁਤ ਸਾਰੇ ਇਸ ਤਰ੍ਹਾਂ ਦੇ ਨਾਮਵਰ ਲੋਕ ਨਿਕਲੇ ਆ ਜਿਨ੍ਹਾਂ ਨੇ ਪਾਕਿਸਤਾਨ ਨਹੀਂ ਦੁਨੀਆ ਦੇ ਵਿੱਚ ਨਾਮ ਕਮਾਇਆ। ਠੀਕ ਆ, ਇਹਦੇ ਵਿੱਚ ਮਤਲਬ ਤੁਸੀਂ ਕਹਿ ਲਓ ਅਕਰਾਰੁਲ ਹਸਨ ਐਂਕਰ, ਉਹ ਇੱਥੋਂ ਪੜ੍ਹ ਕੇ ਗਿਆ, ਔਰ ਬਹੁਤ ਸਾਰੇ ਜਿਹੜੇ ਨਾ, ਅਗਰ ਬੰਮਨੀ ਵਾਲੇ ਦੀ ਤਾਰੀਖ ਨੂੰ ਦੇਖਿਆ ਜਾਏ ਤਾਂ ਸਾਰਿਆਂ ਨੂੰ ਪਹਿਲੇ ਜ਼ਿਹਨ 'ਚ ਇਹੋ ਹੀ ਆਉਂਦਾ ਕਿ ਨਹਿਰ ਵਾਲਾ ਸਕੂਲ, ਵੱਡਾ ਸਕੂਲ, ਠੀਕ ਹੋ ਗਿਆ। ਇਹ ਸਕੂਲ ਪਾਕਿਸਤਾਨ ਬਣਨ ਤੋਂ ਵੀ ਕਹਿ ਲਓ ਕਿ ਤਕਰੀਬਨ 11 ਸਾਲ ਪਹਿਲੇ ਬਣਿਆ ਸੀ। ਇਹਦੇ ਲਾਗੇ ਲਾਗੇ ਦੇ ਪਿੰਡ ਜਿਹੜੇ ਆ ਨਾ, ਉਹ ਸਾਰੇ ਇੱਥੇ ਪੜ੍ਹਨਾ ਦੇ ਰਹੇ ਬੱਚੇ, ਠੀਕ ਹੋ ਗਿਆ। ਇਹਦੇ ਵਿੱਚੋਂ ਸਿੱਖ, ਮੁਸਲਮਾਨ, ਇਸਾਈ ਤਕਰੀਬਨ ਸਾਰੇ ਜਿਹੜੇ ਲੋਕ ਆ ਨਾ ਬੱਚੇ, ਉਹਨਾਂ ਦੇ ਪੜ੍ਹਦੇ ਰਹੇ ਇੱਥੇ। ਅਤੇ ਇਸ ਸਕੂਲ ਦੀ ਤਾਰੀਖ ਬਹੁਤ ਜ਼ਿਆਦਾ ਜਿਹੜੀ ਆ ਨਾ, ਕਹਿ ਲਓ ਕਿ ਇੱਕ ਲੱਗਦਾ ਤਾਂ ਇਸ ਤਰ੍ਹਾਂ ਵਾ ਕਿ ਜਿੱਦਾਂ ਪਿੰਡ ਦਾ ਸਕੂਲ ਆ, ਪਰ ਇਹ ਪਿੰਡ ਦਾ ਸਕੂਲ ਨਹੀਂ। ਇਹਦੇ ਵਿੱਚੋਂ ਬਹੁਤ ਸਾਰੇ ਲੋਕ ਇਸ ਤਰ੍ਹਾਂ ਦੇ ਨਿਕਲ ਕੇ ਗਏ ਆ ਜਿਨ੍ਹਾਂ ਨੇ ਬੜਾ ਨਾਮ ਕਮਾਇਆ। ਜਿਸ ਤਰ੍ਹਾਂ ਤੁਹਾਡੇ ਸਾਹਮਣੇ ਇੱਕ ਅਕਰਾਰੁਲ ਹਸਨ ਆ, ਇਸੇ ਤਰ੍ਹਾਂ ਸਾਡੇ ਪਿੰਡ ਬਾਹਮਣੀ ਵਾਲੇ ਦੇ ਕਾਫੀ ਸਾਰੇ ਲੋਕ ਆ ਜਿਹੜੇ ਅੱਛੇ ਅੱਛੇ ਅਹੁਦਿਆਂ 'ਤੇ ਆ, ਉਹ ਐਸੇ ਸਕੂਲ 'ਚੋਂ ਪੜ੍ਹ ਕੇ ਗਏ ਆ। ਹੁਣ ਵੀ ਬੱਚੇ ਇੱਥੇ ਮਾਸ਼ਾਅੱਲਾ ਬਹੁਤ ਜ਼ਿਆਦਾ ਤਾਦਾਦ 'ਚ ਪੜ੍ਹਦੇ ਆ। ਜਿਹੜਾ ਕਿ ਅਸੀਂ ਸੁਣਿਆ ਬਜ਼ੁਰਗਾਂ ਕੋਲ, ਉਹ ਕਹਿੰਦੇ ਆ ਕਿ ਇਹਦਾ ਨਾਮ ਖਾਲਸਾ ਮਿਡਲ ਸਕੂਲ ਸੀ ਬਾਹਮਣੀ ਵਾਲਾ। ਠੀਕ ਆ, ਇਹ ਸਾਡੇ ਪਿੰਡ ਬਾਹਮਣੀ ਵਾਲੇ ਦੇ ਜਿਹੜੇ ਸਿੱਖ ਸੀ ਨਾ, ਢਿੱਲੋਂ ਜ਼ਿਆਦਾ ਜਿਹੜੀ ਫੈਮਲੀਆਂ ਸੀ ਉਹ ਇੱਥੇ ਰਹਿੰਦੀਆਂ ਸੀ ਬਾਹਮਣੀ ਵਾਲੇ ਨਾਲ। ਉਹਨਾਂ ਨੇ, ਉਹਨਾਂ ਦੇ ਵਿੱਚੋਂ ਇੱਕ ਸਿੱਖ ਬਜ਼ੁਰਗ ਸੀ, ਉਹ ਆਪਣੀ ਘੋੜੀ 'ਤੇ ਆਉਂਦੇ ਰਹੇ ਸੀ, ਸਾਰੇ ਲਾਗਲੇ ਲਾਗਲੇ ਪਿੰਡਾਂ 'ਚ ਜਾਂਦੇ ਰਹੇ ਸੀ। ਥੋੜ੍ਹਾ ਬਹੁਤਾ ਉਹਨੇ ਆਪਣੇ ਕੋਲੋਂ ਪੈਸੇ ਲਾਏ, ਕਿਉਂਕਿ ਉਸ ਵਕਤ ਤੁਹਾਨੂੰ ਪਤਾ ਕਿ ਪੈਸੇ ਇੰਨੇ ਲੋਕਾਂ ਕੋਲ ਹੁੰਦੇ ਨਹੀਂ ਰਹੇ। ਅਤੇ ਉਹਨਾਂ ਨੇ ਥੋੜ੍ਹਾ ਥੋੜ੍ਹਾ ਸਾਰੇ ਦੋਸਤਾਂ ਕੋਲ ਕਲੈਕਟ ਕੀਤੇ ਪੈਸੇ, ਕਰਕੇ ਇਸ ਸਕੂਲ ਦੀ ਬੁਨਿਆਦ ਰੱਖੀ ਕਿ ਸਾਡੇ ਜਿਹੜੇ ਨੌਜਵਾਨ ਆ, ਬੱਚੇ ਆ, ਉਹ ਤਲੀਮ ਹਾਸਲ ਕਰ ਸਕਣ। ਉਹ ਘੋੜੀ 'ਤੇ ਜਾਂਦੇ ਰਹੇ, ਕਿਸੇ ਕੋਲ ਆਟਾ ਲਿਆਉਂਦਾ, ਕਿਸੇ ਕੋਲ ਪੈਸੇ ਲਿਆਉਂਦੇ, ਉਹ ਲਿਆ ਕੇ ਉਹਨਾਂ ਨੇ ਇਸ ਸਕੂਲ ਦੀ ਜਿਹੜੀ ਇਹ ਨਾ ਬੁਨਿਆਦ ਰੱਖੀ। ਇਹ ਜਿਹੜਾ ਸਕੂਲ ਆ, ਕਹਿ ਲਓ ਬਾਹਮਣੀ ਵਾਲੇ ਦੇ ਸਿੱਖਾਂ ਨੇ ਬਣਾਇਆ ਸੀ, ਪਰ ਇਹ ਜਿਹੜੀ ਜਗ੍ਹਾ ਵਾ ਨਾ, ਇਹ 73 ਅਰਬੀ ਟਿੱਬੀ ਦਾ ਰਕਬਾ ਸੀ, ਅਤੇ ਉਹ ਉਹਨਾਂ ਨੇ ਪਰਚੇਜ਼ ਕਰਕੇ ਅਤੇ ਇਹ ਸਕੂਲ ਬਣਾਇਆ 1936 ਦੇ ਵਿੱਚ। ਔਰ ਬਹੁਤ ਸਾਰੇ ਜਿਹੜੇ ਨੌਜਵਾਨ ਇਹ ਤੋਂ ਜਿਹੜੇ ਉਹਨਾਂ ਮੁਸਤਫੀਦ ਹੋਏ ਆ, ਪੜ੍ਹੇ ਆ, ਹੁਣ ਵੀ ਬੜੇ ਅੱਛੇ ਅੱਛੇ ਅਹੁਦਿਆਂ 'ਤੇ। ਹੁਣ ਇਹ ਸਕੂਲ ਹਾਈ ਹੋ ਗਿਆ ਵਾ, ਉਦੋਂ ਖਾਲਸਾ ਮਿਡਲ ਸਕੂਲ ਦੇ ਨਾਮ ਤੋਂ ਸ਼ੁਰੂ ਹੋਇਆ ਸੀ, ਹੁਣ ਇਹਨੇ ਤਰੱਕੀ ਕਰਕੇ ਅਤੇ ਹਾਈ ਸਕੂਲ ਦੇ ਮਤਲਬ ਅਹੁਦੇ 'ਤੇ ਆ। ਜਿਹੜੇ ਹਾਜੀ ਅਸਗਰ ਸਾਹਿਬ ਸੀ ਨਾ ਜੀ, ਤਾਇਆ ਮੇਰੇ ਜੀ, ਉਹਨਾਂ ਨੇ 1.5 ਕਰੋੜ ਰੁਪਇਆ ਲਗਾ ਕੇ ਇਕੱਲਿਆਂ ਨੇ ਮਸਜਿਦ ਮਕਸੂਦ ਤਾਮੀਰ ਕੀਤੀ ਹੈ ਬਾਹਰ ਪਿੰਡ, ਕਬਰਸਤਾਨ ਵਾਲੀ ਮਸਜਿਦ ਉਹਨੂੰ ਕਹਿੰਦੇ ਨੇ, ਇਕੱਲਿਆਂ ਦੀ ਕਾਵਿਸ਼ ਦੇ ਨਾਲ ਮਾਸ਼ਾਅੱਲਾ। ਉੱਥੇ 2 ਉਹਨਾਂ ਨੇ ਪਾਣੀ ਦੇ ਪਲਾਂਟ ਪਿੰਡ ਫਰੀ ਆਫ ਕਾਸਟ ਲਗਾਏ ਨੇ, ਔਰ ਉਹਨਾਂ ਦਾ ਸਾਰਾ ਖਰਚਾ ਖੁਦ ਬਰਦਾਸ਼ਤ ਕਰ ਰਿਹਾ। ਤਕਰੀਬਨ ਆ 2-3 ਜਿਹੜੇ ਪਿੰਡ ਨੇ ਨਾ ਜੀ, ਉਹ ਪਾਣੀ ਉੱਥੋਂ ਹੀ ਪੀ ਰਿਹਾ। ਅੱਲਾਹ ਤਾਲਾ ਉਹਨਾਂ ਨੂੰ ਇਹ ਕਾਵਿਸ਼ ਉਹਨਾਂ ਦੀ ਅੱਲਾਹ ਤਾਲਾ ਕਬੂਲ ਫਰਮਾਵੇ। ਅਤੇ ਜੇ ਅਗਰ ਸਰਕਾਰੀ ਅਹੁਦਿਆਂ ਦੇ ਹਵਾਲੇ ਨਾਲ ਮੈਂ ਜ਼ਿਕਰ ਕਰਾਂ, ਤਲੀਮ ਦੇ ਹਵਾਲੇ ਨਾਲ ਮੀਆਂ ਯੂ ਸਾਹਿਬ ਮਾਸ਼ਾਅੱਲਾ ਸਾਬਕਾ ਡਾਇਰੈਕਟਰ ਮਾਦਨੀਆਤ ਰਿਟਾਇਰਡ ਹੋਏ ਨੇ, ਡਾਕਟਰ ਹਬੀਬ ਬੁੱਟਰ ਸਾਹਿਬ ਜਿਹੜੇ ਆ ਚਿਲਡਰਨ ਹਾਸਪਿਟਲ ਫੈਸਲਾਬਾਦ ਵਿੱਚ ਖਿਦਮਤ ਸਰ ਅੰਜਾਮ ਦਿੱਤੀਆਂ ਉਹਨਾਂ ਨੇ, ਅਤੇ ਰਾਣਾ ਮੁਹੰਮਦ ਅਫਜ਼ਲ ਸਾਹਿਬ ਨੇ ਸਾਡੇ ਆਕਸੀਜਨ ਨੇ ਆਪਣਾ ਵਾਪਡਾ ਦੇ ਵਿੱਚ, ਅਤੇ ਬੜੇ ਮਾਸ਼ਾਅੱਲਾ ਉਹ ਵੀ ਪਿੰਡ ਦੀ ਉਹਨਾਂ ਦੇ ਵਾਸਤੇ ਖਿਦਮਤ ਨੇ ਉਹਨਾਂ ਦੀਆਂ ਸਾਡੇ ਨਾਲ। ਜੇ ਸਿਆਸੀ ਹਵਾਲੇ ਨਾਲ ਜੇ ਅਗਰ ਗੱਲ ਕਰੀਏ ਤਾਂ ਅਨਵਰ ਠੇਕੇਦਾਰ ਸਾਹਿਬ, ਸਾਬਕਾ ਮੈਂਬਰ ਚੇਅਰਮੈਨ, ਮੀਆਂ ਅਫਜ਼ਲ ਸਾਹਿਬ ਨਾਜ਼ਮ, ਰਾਣਾ ਅਬਦੁਲ ਮੀਰ ਸਾਹਿਬ ਮਾਸ਼ਾਅੱਲਾ,
ਸਾਬਕਾ ਜਿਹੜੇ ਚੇਅਰਮੈਨ ਨੇ ਰਾਣਾ ਖਾਦਮ ਹੁਸੈਨ ਸਾਹਿਬ, ਸਾਬਕਾ ਚੇਅਰਮੈਨ ਰਾਣਾ ਸ਼ਾਹਨਵਾਜ਼ ਸਾਹਿਬ ਜਿਹੜੇ ਮੌਜੂਦਾ ਚੇਅਰਮੈਨ ਨੇ, ਅਤੇ ਸਾਡੇ ਇੱਕ ਪਿੰਡ ਦਾ ਬੜਾ ਵੱਡਾ ਨਾਂ ਜੀ ਮੀਆਂ ਇਮਤਿਆਜ਼ ਸਾਹਿਬ, ਉਹ ਇਸ ਵੇਲੇ ਟੋਬੇ ਜਿਹੜੀ ਆ ਐਗਰੀਕਲਚਰ ਅਥਾਰਟੀ ਉਹਦੇ ਚੇਅਰਮੈਨ ਨੇ ਅਤੇ PTI ਦੇ ਸਦਰ ਨੇ ਵੀ ਉੱਥੇ ਦੇ, ਅਤੇ ਉਹ ਵੀ ਮਾਸ਼ਾਅੱਲਾ ਜੀ ਪਿੰਡ ਦੇ ਕੰਮਾਂ ਦੇ ਵਿੱਚ ਬੜਾ ਵੱਧ ਚੜ੍ਹ ਕੇ ਹਿੱਸਾ ਲੈ ਰਹੇ। ਮੀਆਂ ਮੁਹੰਮਦ ਅਨਵਰ ਠੇਕੇਦਾਰ ਸਾਹਿਬ ਸਾਥ ਹੀ ਉਹਨਾਂ ਦਾ, ਉਹਨਾਂ ਦੀ ਕੋਠੀ ਮਾਸ਼ਾਅੱਲਾ, ਉਹਨਾਂ ਦੀ ਮੈਂ ਬੜੀਆਂ ਖਿਦਮਾਤ ਨੇ। MPA ਦਾ ਇਲੈਕਸ਼ਨ ਵੀ ਉਹਨਾਂ 2-3 ਦਫ਼ਾ ਲੜਾ, ਬੜੇ ਅੱਛੇ ਇਨਸਾਨ ਨੇ ਉਹ ਵੀ। ਅਤੇ ਅਗਰ ਮੈਂ ਸਪੋਰਟਸ ਦੇ ਹਵਾਲੇ ਨਾਲ ਗੱਲ ਕਰਾਂ ਤਾਂ ਫੁੱਟਬਾਲ ਦੀ ਟੀਮ ਸਾਡੀ ਪੂਰੇ ਜ਼ਿਲ੍ਹੇ ਵਿੱਚ ਮਸ਼ਹੂਰ ਸੀ। ਉਹਨਾਂ ਦੇ ਖਿਲਾੜੀਆਂ ਦੇ ਵਿੱਚ ਜਨਾਬ ਰਾਣਾ ਅਕਰਮ ਸਾਹਿਬ, ਸ਼ਾਹਨਵਾਜ਼ ਸਾਹਿਬ, ਰਾਣਾ ਮੁਸ਼ਤਾਕ ਸਾਹਿਬ, ਮੀਆਂ ਆਜ਼ਮ ਸਾਹਿਬ, ਸੂਫੀ ਅਸਲਮ ਸਾਹਿਬ, ਰਾਣਾ ਅਨਵਰ ਖਾਨ ਸਾਹਿਬ, ਬੜੇ ਮਾਸ਼ਾਅੱਲਾ ਅੱਛੇ ਪਲੇਅਰ ਸਨ। ਅਗਰ ਕ੍ਰਿਕਟ ਦੇ ਹਵਾਲੇ ਨਾਲ ਗੱਲ ਕਰੀਏ ਤਾਂ ਉਹਦੇ ਵਿੱਚ ਤੁਹਾਡੇ ਇਸ ਖਾਦਮ ਦਾ ਵੀ ਨਾਮ ਆ, ਮਾਸਟਰ ਮੁਹੰਮਦ ਆਸਮ ਮੇਰਾ ਨਾਮ ਆ, ਮੇਰਾ ਵੀ ਕਹਿ ਲਓ ਅੱਛੇ ਪਲੇਅਰਾਂ ਦੇ ਵਿੱਚ ਨਾਂ ਜਿਹੜਾ ਸ਼ਾਮਿਲ ਕੀਤਾ ਜਾਂਦਾ ਨੇ। ਮੀਆਂ ਇਮਤਿਆਜ਼ ਸਾਹਿਬ, ਮੀਆਂ ਫਖਰ ਸਾਹਿਬ, ਮੀਆਂ ਫਾਰੂਕ, ਆਸ਼ਿਕ ਹੁਸੈਨ ਬੁੱਟਰ ਸਾਹਿਬ, ਇਹ ਬੜੇ ਅੱਛੇ ਪਲੇਅਰ ਨੇ, ਸਾਬਕਾ ਪਲੇਅਰ ਨੇ ਸਾਰੇ। ਮੌਜੂਦਾ ਪਲੇਅਰ ਵਿੱਚ ਰਾਣਾ ਵਸੀਮ ਸਾਹਿਬ, ਸ਼ਬਾਜ਼ ਬਬਲੀ, ਮਾਸ਼ਾਅੱਲਾ ਬੜਾ ਹੀ ਅੱਛਾ ਨਾਮ, ਰਾਣਾ ਨਬੀਲ, ਇਹ ਵੀ ਮਾਸ਼ਾਅੱਲਾ ਮੌਜੂਦਾ ਜਿਹੜੀ ਕ੍ਰਿਕਟ ਦੀ ਟੀਮ ਆ ਪੂਰੇ ਫੈਸਲਾਬਾਦ ਵਿੱਚ ਸਾਡੀ ਮਾਸ਼ਾਅੱਲਾ ਮਸ਼ਹੂਰ ਹੈ। ਅਤੇ ਇੱਕ ਸਾਡਾ ਬੜਾ ਹੀ ਅੱਛਾ ਦੋਸਤ ਸਰਫਰਾਜ਼ ਬਲ, ਉਹਨੇ ਆਪਣੀ ਜ਼ਾਤੀ ਕੋਸ਼ਾਂ ਦੇ ਨਾਲ ਪਿੰਡ ਦੇ ਵਿੱਚ ਸਪੋਰਟਸ ਕੰਪਲੈਕਸ ਮਨਜ਼ੂਰ ਕਰਵਾਇਆ ਇਕੱਲੇ ਬੰਦੇ ਦੀ ਕਾਵਿਸ਼ ਦੇ ਨਾਲ, ਉਹ ਮਾਸ਼ਾਅੱਲਾ ਔਰ ਬੜਾ ਅੱਛਾ ਉਹ ਬੰਦਾ ਸਮਾਜੀ ਕਾਰਕੁਨ। ਅਤੇ ਮਜ਼ਹਬੀ ਹਵਾਲੇ ਦੇ ਨਾਲ ਜੇ ਨਾਲ ਗੱਲ ਕਰੀਏ ਤਾਂ ਸਾਡੇ ਆਪਣਾ ਰਾਣਾ ਇਕਬਾਲ ਮੁਹੰਮਦ ਇਕਬਾਲ ਅਤਾਰੀ ਸਾਹਿਬ ਰਹਿਮਾਨੀ ਨੇ, ਉਹਨਾਂ ਨੇ ਮਦਰਸਾ ਬਣਾਇਆ, ਇੱਕ ਮਦਰਸਾ ਤੁਹਾਡੇ ਖਾਦਮ ਨੇ ਵੀ ਇੱਥੇ ਬਣਾਇਆ ਲੜਕੀਆਂ ਵਾਸਤੇ, ਉੱਥੇ ਮਾਸ਼ਾਅੱਲਾ ਬੱਚੀਆਂ ਦੇ ਬੱਚੇ ਜਿਹੜੇ ਨਾ ਕੁਰਾਨੇ ਪਾ ਕੇ ਹਿਫਾਜ਼ਤ ਕਰ ਰਹੇ ਨੇ। ਅਤੇ ਇਸ ਪਿੰਡ ਦੀਆਂ ਦੋ ਨੰਬਰਦਾਰੀਆਂ ਨੇ ਜੀ, ਸਾਬਕਾ ਨੰਬਰਦਾਰ ਸੀਗੇ ਸ਼ਫੀ, ਮੁਹੰਮਦ ਸ਼ਫੀ ਨੰਬਰਦਾਰ ਸਾਹਿਬ, ਅਤੇ ਉਹਨਾਂ ਦੇ ਬੇਟੇ ਸ਼ਹਿਦਾਦ ਅਸ਼ਰਫ ਸਾਹਿਬ, ਅਤੇ ਮੌਜੂਦਾ ਜਿਹੜੇ ਸਾਡੇ ਰਾਣਾ ਗੁਲਬਾਦ ਅਹਿਮਦ ਖਾਨ ਸਾਹਿਬ, ਉਹ ਮੌਜੂਦਾ ਸਾਡੇ ਨੰਬਰਦਾਰ ਵੀ ਨੇ, ਮਾਸ਼ਾਅੱਲਾ ਬੜੇ ਅੱਛੇ ਇਨਸਾਨ ਨੇ ਔਰ ਆਪਣੀ ਜਿਹੜੀ ਡਿਊਟੀ ਬੜੇ ਅੱਛੇ ਤਰੀਕੇ ਨਾਲ ਅੰਜਾਮ ਦੇ ਰਹੇ। ਇਹ ਨੰਬਰਦਾਰੀਆਂ ਦੇ ਹਵਾਲੇ ਨਾਲ ਮਾਸਟਰ ਯਾਸੀਨ ਸਾਹਿਬ, ਉਹਨਾਂ ਦੇ ਬੇਟੇ ਮੁਹੰਮਦ ਆਸਫ ਸਾਹਿਬ ਬੁੱਟਰ ਸਾਹਿਬ, ਉਹਨਾਂ ਦਾ ਵੀ ਬੜਾ ਕੰਟਰੀਬਿਊਸ਼ਨ ਹੈ, ਮਾਸ਼ਾਅੱਲਾ ਬੜੇ ਅੱਛੇ ਇਨਸਾਨ ਨੇ ਉਹ ਵੀ। ਅਤੇ ਇਹਦੇ ਵਿੱਚ ਗਾਂਵ ਦੀ ਖਾਸ ਬਾਤ ਇਹ ਹੈ ਜੀ, ਇੱਕ ਤੁਹਾਨੂੰ ਮੈਂ ਦੱਸਿਆ ਕਿ ਅਮਰ ਪਸੰਦੀ, ਸੁਲਾ ਜੋਈ, ਪਿਆਰ ਮੁਹੱਬਤ, ਅਤੇ ਇਹਦੇ ਗਾਂਵ ਦੇ ਵਿੱਚ ਜਿਹੜੀਆਂ ਨੇ ਨੈਸ਼ਨਲ ਬੈਂਕ ਮੌਜੂਦ ਆ, ਬਾਕੀ ਜਿਹੜੀਆਂ ਸਹੂਲਤਾਂ ਬਿਜਲੀ ਗੈਸ, ਲੜਕੀਆਂ ਦੇ ਦੋ ਸਕੂਲ ਨੇ, ਲੜਕੇ ਤੋਂ ਲੜਕੀਆਂ ਦਾ ਦੋਨੇ। ਇਹ ਸਕੂਲ ਦੀ ਤਾਰੀਖ ਇਹ ਆ ਕਿ ਇਹ 1908 ਦਾ ਸਕੂਲ ਹੈ, ਪਾਕਿਸਤਾਨ ਬਣਨ ਤੋਂ ਵੀ ਕਿੰਨੇ ਸਾਲ ਪਹਿਲੇ ਦਾ, ਅਤੇ ਇਹਦੇ ਕੁਛ ਉਹਨਾਂ ਦਾ ਰਿਕਾਰਡ ਚੈੱਕ ਕਰਾਉਂਦੇ, ਮਾਸ਼ਾਅੱਲਾ ਉਹ ਸਾਰਾ ਰਿਕਾਰਡ, ਸਿੱਖ ਹਿੰਦੂ ਸਾਰੇ ਇੱਥੇ ਤਲੀਮ ਹਾਸਲ ਕਰਦੇ ਨੇ, ਬੜਾ ਤਾਰੀਖੀ ਸਕੂਲ ਆ ਅਤੇ ਹੁਣ ਤੱਕ ਜਿਹੜਾ ਨਾ ਲੋਕਾਂ ਨੂੰ ਤਲੀਮ ਨਾਲ ਫਾਇਦੇਯਾਬ ਕਰ ਰਿਹਾ। ਹਾਂ, ਇੱਥੇ ਜਿਹੜਾ ਸਕੂਲ ਸੀਗਾ ਸਰ ਜੀ, ਆਪਣਾ ਜਿਹੜਾ ਨਹਿਰ ਤੋਂ ਤੁਸੀਂ ਹੋ ਕੇ ਆਇਓ ਜਨਾਬ ਮੁਸਲਿਮ ਹਾਈ ਸਕੂਲ, ਉਹਦੇ ਪਿੰਡ ਦੀ ਤਰੀਖ ਮਖਰਾ ਤੁਸੀਂ ਉਹਦਾ ਜ਼ਿਕਰ ਕੀਤਾ ਹੋਏਗਾ, ਬੜੀ ਦੂਰ ਦੂਰ ਤੱਕ ਲੋਕ ਉੱਥੇ ਵੀ ਜਿਹੜਾ ਨਾ ਆਪਣਾ ਤਲੀਮ ਹਾਸਲ ਕਰਨੇ ਆਉਂਦੇ ਸੀ। ਅਤੇ ਇੱਕ ਮੈਂ ਆਪਣਾ ਮੋਹਸਨ ਸਾਡੇ ਪਿੰਡ ਦਾ, ਉਹ ਬੰਦਾ ਰਿਹਾਇਸ਼ੀ ਤਾਂ ਨਹੀਂ ਸੀ, ਲੇਕਿਨ ਉਸ ਪਿੰਡ ਬੰਦੇ ਦੀ ਅੱਲਾਹ ਤਾਲਾ ਉਹਨਾਂ ਨੂੰ ਜ਼ਿੰਦਗੀ ਉਹਨਾਂ ਦੀ ਵਾਸਤੇ ਜਿਹੜੀ ਉਹਨਾਂ ਨੇ ਕਾਬਿਸ਼ ਕੀਤੀ ਕਬੂਲ ਫਰਮਾਇਆ, ਅੱਲਾਹ ਜੰਨਤ ਨਸੀਬ ਕਰੇ। ਹੈੱਡ ਮਾਸਟਰ ਰਹਿਮਤ ਅਲੀ ਸਾਹਿਬ ਬੜੀ ਇਸ ਇਲਾਕੇ ਦੀ ਖਿਦਮਤ ਕੀਤੀ ਹੈ, ਸਾਡੀਆਂ ਨਸਲਾਂ ਨੂੰ ਨਸਲਾਂ ਦਰ ਨਸਲਾਂ ਉਹ ਪੜ੍ਹਾ ਕੇ ਗਏ ਨੇ ਇੱਥੇ, ਅੱਲਾਹ ਤਾਲਾ ਉਹਨਾਂ ਨੂੰ ਵੀ ਜੰਨਤ ਅਲ ਫਰਦੌਸ ਦੇ ਵਿੱਚ ਆਲਾ ਮਕਾਮ ਉਤਾਰ ਫਰਮਾਵੇ। ਇੱਥੇ ਜਿਹੜਾ ਬਾਮਣੀ ਵਾਲੇ ਦਾ ਰਕਬਾ ਨਾ, ਉਹ ਤਕਰੀਬਨ ਹੈਗਾ 25 ਮੁਰੱਬੇ, ਉਹਦੇ ਵਿੱਚੋਂ ਤਕਰੀਬਨ 20+ ਜਿਹੜੇ ਆ ਨਾ ਉਹ ਲੋਕ ਉੱਤੇ ਜ਼ਿਮੀਂਦਾਰਾਂ ਕਰਦੇ ਆ, ਅਤੇ ਬਾਕੀ ਛੱਪੜ ਹੁਣ ਤਾਂ ਕੋਈ ਨਹੀਂ ਹੈ, ਪਹਿਲੇ ਦੌਰ 'ਚ ਕੋਈ ਹੁੰਦੇ ਹੋਣਗੇ, ਅਤੇ ਮੋਗੇ ਨੂੰ ਬਾਮਣੀ ਵਾਲੇ ਨੂੰ 2 ਲੱਗਦੇ।
ਅੱਛਾ, ਇੱਥੇ ਨਾ ਮਠਿਆਈ ਜਿਹੜੀ ਇੱਕ ਮਤਲਬ ਕਹਿ ਲਓ ਆਮ ਸਾਰੇ ਲੋਕ ਬਣਾਉਂਦੇ ਆ, ਜਿਹੜੀ ਆ ਪਿੰਡਾਂ ਦੀ ਮਠਿਆਈ ਜਿਹਨੂੰ ਕਹਿੰਦੇ ਆ, ਉਹ ਮਿਲਦੀ ਆ। ਲੋਕ ਬਾਹਰ ਵੀ ਖੜ੍ਹਦੇ ਆ। ਮੇਰੇ ਦਾਦਾ ਜੀ ਰਾਣਾ ਗੁਲਾਮ ਕਾਦਰ, ਉਹਨਾਂ ਦੇ ਬੜਾ ਨਾਮ ਸੀ ਇਸ ਚੀਜ਼ ਦੇ ਵਿੱਚ। ਉਹਨਾਂ ਦੀ ਸੀਰਨੀ ਮਸ਼ਹੂਰ ਸੀ, ਮਠਿਆਈ ਮਸ਼ਹੂਰ ਸੀ, ਕਾਫੀ ਸਾਰੇ ਲੋਕ ਉਹਨਾਂ ਨੂੰ ਜਾਣਦੇ ਆ। ਅਤੇ ਫਿਰ ਉਸ ਤੋਂ ਬਾਅਦ ਲੱਡੂ, ਦੇਸੀ ਲੱਡੂ ਜਿਹਨੂੰ ਕਹਿੰਦੇ ਆ ਨਾ, ਉਹ ਕਾਫੀ ਮਸ਼ਹੂਰ ਆ ਇੱਥੋਂ ਦੇ। ਫਿਰ ਬਾਕੀ ਚੀਜ਼ਾਂ ਵੀ ਕਾਫੀ ਸਾਰੀਆਂ, ਕਹਿ ਲਓ ਫਾਸਟ ਫੂਡ ਦੇ ਰਿਲੇਟਿਡ ਸਮੋਸੇ ਜੇ ਉਹ ਤਾਂ ਫਿਰ ਹਰ ਜਗ੍ਹਾ 'ਤੇ ਹੁੰਦੀਆਂ ਨਾ। ਇਹ ਦੋ ਤਿੰਨ ਚੀਜ਼ਾਂ ਜਿਹੜੀਆਂ, ਸੀਰਨੀ ਔਰ ਮਠਿਆਈ ਜਿਹੜੀ ਆ ਲੱਡੂ, ਇਹ ਮਸ਼ਹੂਰ ਆ ਇੱਥੋਂ ਦੇ ਬਾਮਣੀ ਵਾਲੇ। ਇੱਥੇ ਕਹਿ ਲਓ ਕਿ ਜਦੋਂ ਇੱਥੇ ਮੁਕਾਮੀ ਲੋਕ ਵੀ ਹੈਗੇ ਸੀ, ਮਲਕ ਬਰਾਦਰੀ ਦੇ ਸੀ ਕੁਛ ਲੋਕ, ਕੁਛ ਮਸੀਹ ਬਰਾਦਰੀ ਦੇ ਲੋਕ ਸੀ, ਔਰ ਕੁਛ ਹੋਰ ਕੌਮਾਂ ਦੇ ਲੋਕ ਸੀ, ਉਹ ਜਿਹੜੇ ਇੱਥੇ ਆਬਾਦ ਸੀ। ਬਾਕੀ ਜਿਹੜੇ ਰਾਜਪੂਤ, ਅਰਾਈਂ, ਜੱਟ ਔਰ ਕੁਛ ਗੈਰ ਕਾਸ਼ਤਕਾਰ, ਇਹ ਸਾਰੇ ਉੱਧਰੋਂ ਮਾਈਗ੍ਰੇਟ ਹੋ ਕੇ ਸਾਰੇ ਨਾ ਪਾਕਿਸਤਾਨ ਇੱਥੇ ਬਾਮਣੀ ਵਾਲੇ 'ਚ ਆਬਾਦ ਹੋਏ ਆ। ਅਤੇ ਸਿੱਖ ਇੱਥੇ ਕਾਫੀ ਤਾਦਾਦ ਦੇ ਵਿੱਚ ਰਹਿੰਦੇ ਸੀ ਬਾਮਣੀ ਵਾਲੇ 'ਚ। ਸਰਦਾਰ ਸਿੱਧੂ ਸਿੰਘ ਸਾਹਿਬ, ਕੇਹਰ ਸਿੰਘ ਵਿਰਾਖੀ ਸਾਹਿਬ, ਸਰਦਾਰ ਬਾਦਲ ਸਿੰਘ, ਔਰ ਵੀ ਕਾਫੀ ਸਾਰੇ ਬਜ਼ੁਰਗ ਜਿਹੜੇ ਸੀ ਨਾ ਇੱਥੋਂ ਮਾਈਗ੍ਰੇਟ ਕਰਕੇ ਉੱਧਰ ਗਏ ਇੰਡੀਆ ਦੇ ਵਿੱਚ। ਔਰ ਇੱਕ ਚੀਜ਼ ਖਾਸ ਜਿਹੜੀ ਮਤਲਬ ਮੈਂ ਆਪਣਾ ਪਿੰਡ ਦਾ ਪੇਜ ਬਣਾਇਆ ਇੱਕ ਸਾਡਾ ਸੋਹਣਾ ਪਿੰਡ ਬਾਮਣੀ ਵਾਲੇ ਦੇ ਨਾਮ ਤੋਂ, ਉਹਦੇ ਨਾਲ ਮੇਰੇ ਨਾਲ ਕਾਫੀ ਸਾਰੇ ਜਿਹੜੇ ਆ ਨਾ ਜਿਹੜੇ ਆ ਸਿੱਖ ਦੋਸਤ, ਉਹ ਮੇਰੇ ਨਾਲ ਅਟੈਚ ਹੋਏ। ਉਹ ਫਿਰ ਆਪਣੇ ਪਿੰਡ ਦੀਆਂ ਯਾਦਾਂ ਸ਼ੇਅਰ ਕਰਦੇ ਆ, ਸਾਡੇ ਬਜ਼ੁਰਗ ਇੱਥੋਂ ਗਏ ਆ ਉੱਥੇ। ਅਤੇ ਉਹਨਾਂ ਨੇ ਮੈਨੂੰ ਦੱਸਿਆ ਸੀ ਕਿ ਬਾਮਣੀ ਵਾਲੇ ਦੇ ਵਿੱਚ ਜਿੰਨੇ ਵੀ ਸਿੱਖ ਹਨ ਉਹ ਬਹੁਤ ਅੱਛੇ, ਕਹਿ ਲਓ ਕਿ ਅਹੁਦਿਆਂ 'ਤੇ ਫਾਇਦ ਸੀ, ਆਰਮੀ 'ਚ ਵੀ ਸੀ। ਫਿਰ ਇੱਕ ਮੈਂ ਬਜ਼ੁਰਗਾਂ ਦੀ ਗੱਲ ਸੁਣੀ ਸੀ ਸਿੱਖਾਂ ਦੀ, ਉਹ ਕਹਿੰਦੇ ਸੀ ਕਿ ਬਾਮਣੀ ਵਾਲੇ ਦਾ ਇੱਕ ਫੌਜੀ ਮਿਲਟਰੀ 'ਚ ਸੀ, ਉਹ ਸਾਡਾ ਕਾਫਲਾ ਲੈ ਕੇ ਗਿਆ ਕਿ ਸਾਨੂੰ ਕੋਈ ਮਸਲਾ ਮਸਾਇਲ ਨਹੀਂ ਹੋਇਆ। ਫਿਰ ਇੱਕ ਬਜ਼ੁਰਗਾਂ ਦਾ ਮੈਂ ਇੰਟਰਵਿਊ ਸੁਣਿਆ ਸੀ, ਉਹ ਪੜ੍ਹਦੇ ਰਹੇ ਸੀ ਆਪਣਾ ਨਾ ਇੱਥੇ ਅਬਦੁੱਲਾਪੁਰ ਕਾਲਜ 'ਚ, ਖਾਲਸਾ ਕਾਲਜ 'ਚ ਨਾ। ਉਹ ਕਹਿੰਦਾ ਸੀ ਕਿ ਇੱਥੋਂ ਦਾ ਨਾ ਫੁੱਟਬਾਲਰ ਸੀ ਗਰਚਨ ਸਿੰਘ, ਉਹਦਾ ਨਾਮ ਸੀ। ਉਹ ਕਹਿੰਦਾ ਸੀ ਕਿ ਸ਼ੂਟ ਮਾਰਦਾ ਸੀ ਇੱਥੋਂ ਅਤੇ ਅਗਲੀ ਡੀ ਚੱਲ ਜਾਂਦੇ ਸੀ, ਇੰਨਾ ਉਹ ਮਤਲਬ ਅੱਛਾ ਪਲੇਅਰ ਸੀ। ਉਹ ਬਾਮਣੀ ਵਾਲੇ ਦਾ ਸੀ ਅਤੇ ਸਾਡੇ ਬਾਮਣੀ ਵਾਲੇ ਦੀ ਫੁੱਟਬਾਲ ਦੀ ਟੀਮ ਉਦੋਂ ਵੀ 1940 ਦੇ, ਮੈਂ ਤਸਵੀਰਾਂ ਦੇਖੀਆਂ ਉਹਦੇ ਵਿੱਚ, 1940 ਦੇ ਵਿੱਚ ਬਾਮਣੀ ਵਾਲੇ ਦੇ ਵਿੱਚ ਫੁੱਟਬਾਲ ਬੜੇ ਅਰੂਜ 'ਤੇ ਸੀ, ਔਰ ਉਹ ਸਿੱਖ ਲੋਕ ਵੀ ਖੇਡਦੇ ਰਹੇ। ਢਿੱਲੋ ਫੁੱਟਬਾਲ ਕਲੱਬ ਉਹਨਾਂ ਦਾ ਉਦੋਂ ਵੀ ਨਾਮ, ਇੱਕ ਫੁੱਟਬਾਲ ਕਲੱਬ ਦਾ, ਹੁਣ ਵੀ ਅਲ ਫਜ਼ਲ ਫੁੱਟਬਾਲ ਕਲੱਬ ਆ, ਇੱਕ ਈਗਲ ਕਲੱਬ ਆ, ਦੋ ਫੁੱਟਬਾਲ ਕਲੱਬ ਬਾਮਣੀ ਵਾਲੇ 'ਚ ਖੇਡ ਰਹੇ ਆ। ਅਤੇ ਕਹਿ ਲਓ ਕਿ ਮਾਸ਼ਾਅੱਲਾ ਹੁਣ ਵੀ ਨੌਜਵਾਨ ਬੜਾ ਅੱਛਾ ਖੇਡਦੇ ਆ, ਜ਼ਹੂਰ ਆਲਮ ਅਤੇ ਜ਼ਾਹਦ ਸ਼ਹਿਜ਼ਾਦ ਬਾਈ, ਇਹ ਕਾਫੀ ਬੱਚਿਆਂ ਨੂੰ ਸਪੋਰਟ ਕਰਦੇ ਆ ਫੁੱਟਬਾਲ ਦੇ ਰਿਲੇਟਿਡ। ਮੇਰੇ ਮਾਮੂ ਜਹਾਂ ਸੇ ਪੜ੍ਹੇ ਹੈ, ਵੋ ਯਹਾਂ ਸੇ ਤਕਰੀਬਨ 100 ਕਿਲੋਮੀਟਰ ਦੂਰ ਰਹਿਤੇ ਹੈ। ਉਸ ਵਕਤ ਕਰੀਬ ਕਰੀਬ ਸਕੂਲ ਨਹੀਂ ਹੋਤੇ ਥੇ, ਤੋ ਲੋਕ ਯਹਾਂ ਆ ਕੇ ਪੜ੍ਹਤੇ ਥੇ, ਔਰ ਰਾਤ ਕੋ ਯਹਾਂ ਉਸਤਾਦ ਪੜ੍ਹਾਇਆ ਕਰਤੇ ਥੇ, ਔਰ ਵੋਹੀ ਲੋਕ ਆਜ ਮਾਸ਼ਰੇ ਮੇਂ ਕਹੀਂ ਕਹੀਂ ਬੜੀ ਬੜੀ ਅੱਛੀ ਜਗ੍ਹਾ ਕੋ ਪੋਸਟ ਕੀ ਹੋਏ। ਦੂਸਰੀ ਬਾਤ ਯੇ ਹੈ ਕਿ ਇਸ ਸਕੂਲ ਕੀ ਇਹ ਜੋ ਸੂਰਤ ਹਾਲ ਹੈ, ਇਹ ਹੈ ਕਿ ਜਿਸ ਤਰੀਕੇ ਸੇ ਆਮ ਜਗ੍ਹਾ ਪੇ ਚੱਲ ਰਿਹਾ ਕਿ ਲੋਕ ਆਮ ਤੌਰ ਪਰ ਆਪਣੇ ਬੱਚੋਂ ਕੋ ਦੂਰ ਕੇ ਫਾਸਲੇ ਪਰ ਨਹੀਂ ਭੇਜਦੇ ਬੱਚੇ, ਕਿ ਗਾਉਂ ਮੇਂ ਸਕੂਲ ਹੈ ਤੋ ਭੇਜਦੇ, ਯਹਾਂ ਪੇ ਕਨਵੀਨਸ ਹੈ ਤੋ ਯਹਾਂ ਪੇ ਭੇਜਦੇ। ਲੇਕਿਨ ਯਹਾਂ ਪੇ ਸਕੂਲ ਕੀ ਹਿਸਟਰੀ ਇਹ ਹੈ ਕਿ ਯਹਾਂ ਪੇ ਜਿਤਨੇ ਹਮਾਰੇ ਬੱਚੇ ਆ ਰਹੇ ਹੈ ਨਾ, ਇਨਕਾ ਯਾ ਤੋ ਯਹਾਂ ਸੇ ਦਾਦਾ ਪੜ੍ਹਾ ਹੈ, ਜਾਂ ਬਾਪ ਪੜ੍ਹਾ ਹੈ, ਜਾਂ ਚਾਚਾ ਪੜ੍ਹਾ ਹੈ, ਜਾਂ ਬੜਾ ਭਾਈ ਪੜ੍ਹਾ ਹੈ।